पूरी बनती ताज़ा ताज़ा व्यूअर्स ਨੂੰ ਕੀ ਕਹਿਣਾ ਚਾਹੋਗੇ ਪੂਰੀ ਦੇ ਬਾਰੇ? ਪੂਰੀ ਤੇ ਹੁਣ ਖਾ ਕੇ ਤੁਸੀਂ ਦੱਸ ਸਕਦੇ ਹੋ, ਮੈਂ ਤੇ ਬਣਾ ਰਹੀ ਹਾਂ ਤੇ ਮੇਰਾ ਜਾਨੂ ਦੱਸੇ ਕਿ ਕੈਸੇ ਬਣੇ ਨੇ ਚਨੇ। ਮੇਰੀਆਂ ਅੱਖਾਂ ਲੱਭਣ ਡੀਆਂ ਸੀ ਕਿ ਆ ਕੇ ਦੱਸਣ, ਪੁੱਛ ਲੋ ਲਿਖ ਦੋ ਮੇਰੇ ਸਾਹਿਬ ਨੂੰ ਸੱਦੋ ਤੇ ਆ ਕੇ ਮੈਨੂੰ ਦੱਸਣ। ਸਾਰੀ ਦੁਨੀਆ ਵੀ ਖਾਏ ਤੇ ਜਿੰਨੀ ਦੇਰ ਤੱਕ ਮੈਨੂੰ ਨਾ ਦੱਸੇ ਨਾ ਉਨੀ ਦੇਰ ਤੱਕ ਨਹੀਂ ਪਤਾ ਚੱਲਦਾ। ਕਿੱਥੋਂ ਇੰਨੀਆਂ ਗੱਲਾਂ ਸਿੱਖੇ ਨਹੀਂ ਨਾ ਯੈਸ ਆਊਟਸਾਈਡ ਕਹਿੰਦੇ ਇੰਨੀਆਂ ਗੱਲਾਂ ਕਿੱਥੋਂ ਸਿੱਖਣੀ। ਮੈਂ ਨੈਣਾ ਨੂੰ ਪੁੱਛ ਲਓ, ਕਹਿੰਦੀ ਕਿੱਥੋਂ ਦੱਸੋ ਕਹਿੰਦੇ ਇੰਨੀਆਂ ਗੱਲਾਂ ਕਿੱਥੋਂ ਸਿੱਖਣੀ। ਹੁਣ ਦੱਸੋ ਨੇੜੇ ਨਹੀਂ ਸੀ ਰਹਿੰਦੇ ਲੇਕਿਨ ਕੁੜੀ ਦੇ ਬਾਰੇ ਕੀ ਕਹਿਣਾ ਚਾਹੋਗੇ ਵੇਖਣ ਵਾਲਿਆਂ ਨੂੰ? ਕੁੜੀ ਕਿਵੇਂ ਬਣਾਈ ਦੀ ਹੈ? ਤੁਸੀਂ ਅਮਰੀਕਾ ਚ ਹੋ, ਕਿ ਪਾਕਿਸਤਾਨ ਚ ਲੋਕੀ ਕੁੜੀਆਂ ਲੱਭਦੇ ਨੇ ਕਈ ਜਗ੍ਹਾ ਤੇ ਨਹੀਂ ਲੱਭਦੀਆਂ, ਤੇ ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਕਹਾਂਗੀ ਕਿ ਨਥਿੰਗ ਇਜ਼ ਇੰਪੋਸੀਬਲ। ਤੁਸੀਂ ਕੁਝ ਵੀ ਖਾਣਾ ਚਾਹੋ ਤੇ ਗੂਗਲ ਕਰੋ ਤੇ YouTube ਤੇ ਜਾਓ ਤੇ ਸਿੱਖੋ ਤੇ ਬਣਾਓ। This is my hubby's favorite halwa puri from Pakistan. When she was in Pakistan, that was the thing she loved. So sometime if I have to impress her, I make it. So it's specially because her birthday is coming on 6th. So that treat is for her.